मेरे सहुरे मैं कहती भी मेरी सेवा कर दिंदी, मैं कहते सहुरे मैं करदी हाँ। हुण मैं रोटी पाउण चली आ, मैं कहती ले बड़ी ने अज फिर मत्थे ते कालक ला ली आ। इन्हें प्रण किया भी जिन्ने दिन भी मैं इत्थे रहना मैं चुल्हे च मूंह देना, तकदीर कौर सौं गई आ मैं चली हाँ हुण रोटी पाउण। मम्मी हुणे गए हुए विआह ते अज घर साडे वाले आ, मेरे तां मैं कहती मैं तां मैं कहती अज कल्ले आ घर। ते हुण बड़ी ने मेरी चप्पल भी तोड़ दित्ती आ। इन्हें ना त्रछित्र मार के दो छित्र मार के एक गिणा मैं मूंह किदां करदा आ। अज घरे की रह ली, दूसरा तो ठेका ही चक लिया सारे नहाने का। हाँ तू कहते हाथ मार दी नाती नहीं तू बत्तक है बड़ी वास्ते लिया मैंने। मैं दीप उपर मैं दीप ले लेके चले आप चाह देखते हैं कि एक्सप्रेशन आते मैं कहती ओहो थले डुल गई। मैं कहती एक्सप्रेशन देखो कि होंगे बड़ी खड़ा बिस्कुट आ बड़ी मैनू सट ना नहीं पिछे हो जा खतरों के खिलाड़ी ये लिए मंजर आया तू कि थे हट जाता की इन्ने प्यार ना मैं चाह बनाई तो मेरी बेइज्जती करती मोरे इन्नी चाह के मेरे लिए एक कप मैं क्या कट्ठे बह के पियो तकदीर कौर सुती पई है एने मैं अजे नवाया इनू तो पहले काला लाया से आ पता नहीं गुलाबी रंग कितों लवा लिया ओले ले आई एक पैकेट लो जी बार बाहर ले जा काला बह के ਇਹਦੀ ਪੱਕੀ ਡਿਊਟੀ ਲੱਗੀ ਹੈ ਮੈਨੂੰ ਤੇ ਮੈਨੂੰ ਤਾਂ ਇਹ ਭੌਂਕਦਾ ਹੀ ਭੌਂਕਦਾ ਭੱਜ ਗਿਆ ਉਹ ਤਾਂ ਗੇਟ ਕੋਲ ਭੌਂਕਦਾ ਮੇਰੇ ਨਾਲ ਬਹੁਤ ਵੱਡਾ ਪਿਆਰ ਹੈ ਇਹਦਾ ਪਰ ਡਰਦਾ ਵੀ ਬਹੁਤ ਆ ਮੇਰੇ ਤੋਂ ਉਹਦਾ ਕਹੀ ਤਾਂ ਕੁਛ ਨਹੀਂ ਆਪਾਂ ਤਾਂ ਪਰ ਦੂਸਰਾ ਭੱਜਦਾ ਬਹੁਤ ਆ ਡਰ ਕੇ ਗੱਡੀ ਦਾ ਕੀ ਹਾਲ ਹੈ ਧਵਾ ਕੇ ਲਿਆਉਂਦੀ ਆ ਤੇ ਅੱਜ ਆਹ ਕੀ ਹੋ ਗਿਆ ਲਓ ਜੀ ਗੁੱਡ ਮਾਰਨਿੰਗ ਦੇ ਨਾਲ ਅੱਜ ਆਪਾਂ ਚੱਲੇ ਆ ਸਕੂਲ ਤਕਦੀਰ ਨੂੰ ਪੜਾਉਣ ਪੜਨ ਲਾਉਣਾ ਹੁਣ ਆਪਾਂ ਤਕਦੀਰ ਮੰਡੀ ਲਾ ਦੇਣਾ ਪੜਨੇ ਨੂੰ ਤੇ ਸਕੂਲ ਚੱਲੇ ਆ ਜੋਤ ਦੇ ਸਕੂਲ ਤਾਂ ਜਾਂਦੇ ਆ ਕਿਉਂਕਿ ਜੋਤ ਦੇ ਸਰਟੀਫਿਕੇਟ ਵਗੈਰਾ ਪਤਾ ਕਰਕੇ ਆਉਣੇ ਆ ਜੋਤ ਦੇ ਸਰਟੀਫਿਕੇਟ ਵਗੈਰਾ ਪਤਾ ਕਰਕੇ ਆਉਣੇ ਕਿਉਂਕਿ ਸਰਟੀਫਿਕੇਟ ਬਹੁਤ ਜ਼ਰੂਰੀ ਆ ਕਿਉਂਕਿ ਜੋਤ ਦੇ ਸਰਟੀਫਿਕੇਟ ਤੁਹਾਨੂੰ ਪਹਿਲਾਂ ਦੱਸਿਆ ਵੀ ਗੁੰਮ ਹੋ ਗਏ ਸੀਗੇ ਉਹ ਹੁਣ ਆਪਾਂ ਅੱਜ ਬਹੁਤ ਟਾਈਮ ਬਾਅਦ ਜੋਤ ਨੂੰ ਸਕੂਲ ਲੈ ਕੇ ਚੱਲੇ ਵਿਆਹ ਦੀ ਗਈ ਮੈਂ ਲੱਗਦਾ ਮੈਂ ਆਪਣੇ ਕਾਰਡ ਦੇਣ ਉਹ ਤੋਂ ਕਿਹਨੂੰ ਕਾਰਡ ਦੇਣਾ ਜੀ ਸਕੂਲ ਮੈਂ ਤਾਂ ਕਿਹਾ ਕਿ ਤੂੰ 10 ਸਾਲ ਹੋ ਗਏ ਹੀ ਨਹੀਂ ਕਿਤੇ चलो जी इन्होंने देता जवाब मोहाली जाओ तो सर्टिफिकेट कढ़ाओ अपने पिंड अप्लाई हो जाना बराड़ नहीं कर देना मोहाली जाए कढ़ाने बस कर मम्मी कितना कलर ना ब्लू कलर दी लूंगी
सूट ले ले मम्मी के। कल जोत मेरे लिए चाह बना के लिए प्यार ना, तो मैं अज प्यार ना वो लेके आया बर्गर अपर। चल हाल बर्गर खाओ तो फिर असी तुहानू दस दें अज एक ट्रैप बारे जिहड़ा कि फेसबुक ते होर कई थावां ते जिथे इत्थे एडवरटाइजमेंट के थ्रू स्पोंसर करके पोस्टां पैंदियां उत्थे चल रहा वो मैं तुम दसदा बहुत गंदा ट्रैप है, बहुत बड़ा ट्रैप है। विद प्रूफ दसूंगा क्योंकि साढ़े ना अज हो के हटी है। मम्मी ने जिहड़ी चोरी की मेरी चुन्नी लई है बहुत सोहनी लग रही है ना मम्मी, चोरी की चुन्नी। इधर तकदीर कौर चली है मेरे नाल हवेली, महकदीप गया गुरमंत्र नाल। नन्नू काका महकदीप गया गुरमंत्र दे नाल खेडन चिड़ी छिका, तो असी सोचा कि असी सैर करे आईए तकदीर कौर नू नाल लेके जाके। लड्डू काका कितने चला जी, कितने चला जी मेरे लड्डू काका। असी डीजे की वेट करते हैं कि डीजे जो आऊगा फिर असी उधर जाना। अज डीजे फिलहाल गए हुए ने शॉप ते उन्ना टाइम असी इधर घूम फिरन आए हैं। आ मम्मी ने चोरी की चुन्नी लई है मेरी बहुत सोहनी लगती है। हाँ जी हुण तुहानू दसदे आ साडे नाल होए ट्रैप साडे नाल होए स्कैम बारे। इन्हां स्कैमरस तों बच जो जिन्ना बच सकदे हो उन्ना ही बचो क्योंकि ये बहुत बड़ा झांसा है, बहुत बड़ा ट्रैप है जिहदे विच तुसीं एक वारी फस गए फसोंगे क्योंकि अपने बेरोजगारी बेरोजगार जिवें आपां वेहले आ ठीक है थोड़ा जिहा उहदे करके आपां जिहड़ा इह जी चीज़ दे विच फस जांदे। सब तो वड्डी गल इह आ कि उह तुहानूं जदों फसाउंदे उह इह कहिंदे आ कि असीं तुहानूं जॉब देवांगे। सो अज कल जॉब की जिहड़ी सारिआं नूं लोड़ आ सो उहदे करके इहदा तुसीं उह वी नहीं कर सकदे क्योंकि इह तुसीं अपनी मर्जी नाल इनवैसट कीता हुंदा सारा कुछ। शुरू तों मैं तुहानूं गल दसदा कि फेसबुक वगैरह ते मैं तुहानू हुण नाल नाल प्रूफ ही दे जाऊंगा। फेसबुक वगैरह ते जिहड़ा आ आ मेरी आईडी खुल गई आ, इन्हां ते ना एड्स चलदियां पईआं फेक पेजस ते वो मैं शेयर भी की। देखो आ गई स्टैंडर्ड कॉर्नर हुण बड़ी बड़ी पुत ना आ देखो हुण आ गई आ स्टैंडर्ड कॉर्नर। ये पेज देखो ये पेज ते सिर्फ 26 लाइक आ ठीक है जी। व्हाट्सएप ऑनलाइन टास्कस 10 मिनट 30 मिनट पर डे, डेली सैलरी 7000 तो 10000, ओनली नीड मोबाइल फोन टू कंप्लीट टास्क। ये तो चलो फिर भी फेक लग रहा क्योंकि ये किसी चीज़ का ओ नहीं है। हुण मैं तुहानू होर दिखाऊंगा इत्थे कोई होर भी आऊगा एक मिनट जिहदे विच एमाजॉन का लोगो आऊगा। आ देखो आ गया आ हुण देखो कोई फेक पेज आ जिहदे ते 300 लाइक आ ठीक है। ये स्पोंसर करके लाया है फेसबुक नू, मतलब ऐड जिहड़ियां प्रमोट कर दियां ऐड भी लोगों वध तो वध लोगों तक शो होवे वह करके पेज ते ऐड चलाई हुई आ जिहदे करके इहदे ते 1200 लाइक भी है, 439 कमेंट है। लोग इहदे ते कमेंट कर रहे असीं इंट्रस्टड हाँ असीं करना चाहुंदे हुण। 439 बंदे देख लो भी इहदे विच किते ना किते ट्रैप दे विच फसे होणगे, कुछ ना कुछ तो फसे ही होणगे। ये जिहड़े ऐड्स इदां जिवें अपलाई नाउ टू कॉन्टैक्ट वी आर हायरिंग एमाजॉन कम एंड ज्वाइन सैलरी 4000 तो 12000 डे जस्ट मोबाइल फोन एंड इंटरनेट वर्क फ्रॉम होम ठीक है। 10 तो 30 मिनट का समा चाहिए। सो ये तुम फसते किमें हो जो तुम ये क्लिक करोगे ये इदा करके आ देखो आई डी आऊगा मंगूगा इनू आप खोलेंगे अगे जाके यह जी खुलूगा व्यू वैबसाइट, वैबसाइट तो सीधा यह खुलूगा वट्सएप पर। हूँ मैं तुम्हें आ देखो वट्सएप पर खुल गया, वट्सएप पर देखो ये +62 किसी होर ही कंट्री का नंबर है। इतने तुम हाए लिख के भेजोगे इन्होंने तुम्हें अगे चैट कर लग जाना इंग्लिश के गल करते हैं। सो मैं जी तुम दसदा कि मैं परसों इन्हों पर मैसेज कर लिया क्योंकि एमाजॉन वगैरह का फ्लिपकार्ट वगैरह तुम लोगों वेखोगे तो ये इदा दसया जाता है कि तुम उन्हों की हैल्प कर रहे हो जोड़े ऑर्डर आदि उन्होंने अगे प ग्रैब करने के कमीशन मिलेगा। चलो बंदा सोचता कि यार 10-12 हज़ार महीने का भी बन जाए बहुत हों क्योंकि वेले बंद जे बंद काम की लड़ होनू ए हों कि यार भी चलो मैं कुछ ना कुछ तो बनूगा। सो जदों बंदा ये फसदा तो यह तुहानू दसदे आ कि तुसी एक आई डी बनाओ रजिस्टर करो। इन्हां दी अपनी वैबसाइट है जिहदे विच एमाजॉन वगैरह खुलदा वह भी मैं तुहानू खोल के दिखाउणा।
ਆ ਦੇਖੋ ਆ ਐਮਾਜ਼ਾਨ ਦਾ ਲੋਗੋ ਆ ਰਿਹਾ ਠੀਕ ਹੈ ਇੱਥੇ ਮੈਂ ਆਪਣਾ ਨੰਬਰ ਭਰੂੰਗਾ ਇੱਥੇ ਮੈਂ ਆਪਣਾ ਪਾਸਵਰਡ ਭਰੂੰਗਾ ਜਿਹੜੀ ਆਈ ਡੀ ਜਿਹੜੀ ਮੈਂ ਆਈ ਡੀ ਬਣਾਈ ਸੀ ਹੁਣ ਮੈਨੂੰ ਭਰ ਲੈਣ ਦਿਓ ਇਹ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਹਾਂ ਕਿ ਉਹਨਾਂ ਨੇ ਮੈਨੂੰ ਕਿਵੇਂ ਫਸਾਇਆ ਅਤੇ ਆਹ ਉੱਪਰ ਐਡਸ ਚੱਲ ਰਹੀਆਂ ਆ ਦੇਖੋ ਐਮਾਜ਼ੋਨ ਦੀਆਂ ਡੀਲਸ ਚੱਲ ਰਹੀਆਂ ਐਮਾਜ਼ੋਨ ਫਲਾਨਾ ਧਿਉਂਕਾ ਜੋ ਵੋ ਇੱਥੋਂ ਹੈ ਸਟਾਰਟ ਮੇਕਿੰਗ ਮਨੀ ਠੀਕ ਹੈ ਵਿਡਰੋ ਕਰ ਸਕਦੇ ਹੋ ਤੁਸੀਂ ਇੱਦਾਂ ਵਿਡਰੋ ਵੀ ਹੁੰਦੇ ਆ ਨੋ ਡਾਊਟ ਪੈਸੇ ਵਿਡਰੋ ਹੁੰਦੇ ਆ ਲਾਈਵ ਇਨ ਇਹ ਦਿਖਾ ਰਹੇ ਵੀ ਲਾਈਵ ਇੱਦਾਂ ਅਰਨਿੰਗ ਹੋਈ ਆ ਅੱਜ ਦੇ ਦਿਨ ਕਿਸੇ ਨੂੰ ਇੰਨੀ ਕਿਸੇ ਨੂੰ ਇੰਨੀ ਕਿਸੇ ਨੂੰ ਇੰਨੀ ਠੀਕ ਹੈ ਆਹ ਚੀਜ਼ਾਂ ਦੇ ਲੋਗੋ ਵੀ ਦਿਖਾਏ ਜਾਂਦੇ ਵੀ ਇਹਨਾਂ ਨਾਲ ਅਸੀਂ ਕੰਮ ਕਰਦੇ ਹਾਂ ਬਟ ਤੁਸੀਂ ਇੱਕ ਦੇਖੋ ਵੀ ਇਹਦੇ ਵਿੱਚ ਪ੍ਰੋਬਲਮ ਕਿੱਥੇ ਆ ਕਿ ਤੁਸੀਂ ਇੱਥੇ ਇਹਨਾਂ ਦਾ ਕਸਟਮਰ ਸਪੋਰਟ ਖੋਲ੍ਹ ਕੇ ਦੇਖ ਲਓ ਕਿ ਤੁਸੀਂ ਕਸਟਮਰ ਸਪੋਰਟ ਖੋਲ੍ਹਣੀ ਆ ਉਹਦਾ ਖੁੱਲ੍ਹਦਾ ਹੀ ਨਹੀਂ ਗਾ ਇੱਥੇ ਕਸਟਮਰ ਸਪੋਰਟ ਹੈਗਾ ਆਹ ਸੀ ਕਸਟਮਰ ਸਪੋਰਟ ਕੁਛ ਵੀ ਨਹੀਂ ਖੁੱਲ੍ਹਦਾ ਇੱਥੇ ਸਿਰਫ ਅਤੇ ਸਿਰਫ ਉਹੀ ਖੁੱਲ੍ਹਦਾ ਜਿਹੜਾ ਉਹ ਖੋਲ੍ਹਣਾ ਚਾਹੁੰਦੇ ਆ ਵਟਸਐਪ ਦੇ ਥਰੂ ਤੁਹਾਨੂੰ ਇਹ ਲਿੰਕ ਦੇਣਗੇ ਉਹਦੇ 'ਤੇ ਫਿਰ ਤੁਹਾਨੂੰ ਦੱਸਣਗੇ ਕਿ ਜੇ ਤੁਸੀਂ 200 ਰੁਪਇਆ ਲਾਓਗੇ ਤਾਂ ਤੁਹਾਨੂੰ 450 ਰੁਪਇਆ ਮਿਲੇਗਾ ਜੇਕਰ ਤੁਸੀਂ 500 ਰੁਪਇਆ ਲਾਓਗੇ ਤਾਂ ਤੁਹਾਨੂੰ 900 ਰੁਪਇਆ ਮਿਲੇਗਾ ਜੇਕਰ ਤੁਸੀਂ 1000 ਰੁਪਇਆ ਲਾਓਗੇ ਤਾਂ ਤੁਹਾਨੂੰ 1900 ਰੁਪਇਆ ਮਿਲੇਗਾ ਜੇਕਰ ਤੁਸੀਂ 3000 ਰੁਪਇਆ ਲਾਓਗੇ ਤਾਂ ਤੁਹਾਨੂੰ 5500 ਰੁਪਇਆ ਮਿਲੇਗਾ ਜੇਕਰ ਉਹ ਕਹਿ ਰਹੇ ਕਿ ਤੁਹਾਨੂੰ ਕਮਿਸ਼ਨ ਮਿਲੇਗਾ ਅਤੇ ਤੁਸੀਂ ਟਾਸਕ ਕੰਪਲੀਟ ਕਰਨੇ ਕਿ 3 ਔਡਰ ਆਉਣਗੇ 4 ਔਡਰ ਆਉਣਗੇ ਉਹਨਾਂ ਨੂੰ ਤੁਸੀਂ ਗ੍ਰੈਬ ਕਰਨਾ ਉਹਦੇ ਬਾਅਦ ਤੁਹਾਨੂੰ ਨਾਲ ਦੀ ਨਾਲ ਪੈਸੇ ਐਡ ਹੋ ਜਾਣਗੇ ਇੱਦਾਂ ਇੱਦਾਂ ਕਰਕੇ ਤੁਹਾਨੂੰ ਮੈਂ ਗੱਲ ਦੱਸਦਾ ਕਿ ਸਵੇਰੇ ਮੈਂ ਹਾਂ ਮੈਨੂੰ ਜਦੋਂ ਮੈਂ ਲੌਗਇਨ ਕੀਤਾ ਮੈਨੂੰ ਇਹਨਾਂ ਨੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਟੈਲੀਗ੍ਰਾਮ 'ਤੇ ਇੱਕ ਟਿਊਟਰ ਆਉਂਦਾ ਜਿਹੜਾ ਕਿ ਬਾਹਰ ਦੇ ਕਿਸੇ ਨੰਬਰ ਤੋਂ ਗੱਲ ਕਰਦਾ ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਚੈਟ ਟੈਲੀਗ੍ਰਾਮ ਦੀ ਵੀ ਹਾਂ ਦੇਖੋ ਇਹ ਆਹ ਉੱਪਰ ਲਈ ਹੈ ਅਤੇ ਇਹ ਤੁਹਾਨੂੰ ਇਹੋ ਜਿਹੇ ਸਰਟੀਫਿਕੇਟ ਵੀ ਦਿਖਾਉਂਦੇ ਵੀ ਅਸੀਂ ਐਮਾਜ਼ੋਨ ਨਾਲ ਕੰਮ ਕਰਦੇ ਹਾਂ ਇੱਦਾਂ ਉੱਦਾਂ ਫਲਾਨਾ ਧਿਉਂਕਾ ਅਤੇ ਇਹਦੇ ਵਿੱਚ ਉਹਨਾਂ ਨੇ ਕੀ ਕੀਤਾ ਕਿ ਮੈਂ ਕਿਹਾ ਵੀ ਮੈਂ 200 ਰੁਪਏ ਵਾਲਾ ਯੂਜ਼ ਕਰੂੰਗਾ ਕਿ ਮੈਂ ਜਦੋਂ ਮੈਂ 200 ਰੁਪਇਆ ਚੂਜ਼ ਕੀਤਾ ਤਾਂ ਇਹ ਕਹਿੰਦੇ ਵੀ ਉੱਥੇ ਐਡ ਕਰੋ ਰੀਚਾਰਜ ਕਰੋ ਪੇਟੀਐਮ ਥਰੂ ਰੀਚਾਰਜ ਹੋਇਆ ਪੇਟੀਐਮ ਨੇ ਵੀ ਇੱਕ ਇੰਡੀਕੇਸ਼ਨ ਦਿੰਦਾ ਆ ਕਿ ਜਦੋਂ ਤੁਸੀਂ ਵੱਡੀ ਅਮਾਊਂਟ ਪਾਉਣੇ ਜਿਵੇਂ 500-1000 ਰੁਪਇਆ ਜਦੋਂ ਪਾਉਣੇ ਆ ਪੇਟੀਐਮ ਵੀ ਇੱਕ ਇੰਡੀਕੇਸ਼ਨ ਦਿੰਦਾ ਵੀ ਇਹ UPI ID ਫਰੋਡ ਹੋ ਸਕਦੀ ਜਾਂ ਤੁਹਾਡੇ ਤੁਸੀਂ ਆਪਣੇ ਰਿਸਕ 'ਤੇ ਟ੍ਰਾਂਸਫਰ ਕਰ ਸਕਦੇ ਕਿਉਂਕਿ ਇਹਨੂੰ ਰਿਪੋਰਟ ਕੀਤਾ ਗਿਆ ਇਸ UPI ID ਨੂੰ ਬਟ ਉਸ ਟਾਈਮ ਬੰਦੇ ਨੂੰ ਐਂ ਹੁੰਦਾ ਕਿ ਮੈਨੂੰ ਪੈਸੇ ਬਣ ਲੱਗੇ ਜਾਂ ਮਤਲਬ ਮੈਨੂੰ ਉਹ ਕਿ ਜਦੋਂ ਮੈਂ 200 ਰੁਪਇਆ ਪਾਇਆ ਤਾਂ 200 ਰੁਪਇਆ ਮੇਰੇ ਉੱਧਰ ਅਕਾਊਂਟ ਦੇ ਵਿੱਚ ਸ਼ੋਅ ਹੋਇਆ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਔਡਰ ਗ੍ਰੈਬ ਕਰੋ ਔਡਰ ਗ੍ਰੈਬ ਕੀਤੇ 2 ਔਡਰ ਗ੍ਰੈਬ ਕੀਤੇ ਤਾਂ ਮੈਨੂੰ 250 ਰੁਪਇਆ ਬਣ ਗਿਆ ਅਤੇ 450 ਰੁਪਇਆ ਮੈਨੂੰ ਕਹਿੰਦੇ ਹੁਣ ਤੁਸੀਂ ਵਿਡਰੋਅ ਕਰਵਾ ਲਓ ਜਦੋਂ ਵਿਡਰੋਅ ਕਰਵਾਏ ਉਹ ਮੇਰੇ ਅਕਾਊਂਟ ਦੇ ਵਿੱਚ ਆ ਗਏ ਮੈਨੂੰ ਲੱਗਿਆ ਮੈਂ ਕਿਹਾ ਯਾਰ ਇਹ ਤਾਂ 250 ਰੁਪਇਆ ਬਣ ਗਿਆ ਮੈਂ ਕਿਹਾ ਚਲੋ ਵਧੀਆ ਹੋ ਸਕਦਾ ਵੀ ਵਾਕਈ ਐਮਾਜ਼ੋਨ ਕੋਈ ਜ਼ਿਆਦਾ ਹੋ ਸਕਦਾ ਉਹਦੀ ਬਿਜ਼ਨਸ ਵੱਧ ਗਿਆ ਹੋਵੇ ਤਾਂ ਉਹ ਮਤਲਬ ਇੱਦਾਂ ਪਾਰਟ ਟਾਈਮ ਜੋਬ ਅਤੇ ਬੰਦੇ ਰੱਖਣ ਲੱਗ ਗਿਆ ਹੋਵੇ ਬਟ ਉਸ ਤੋਂ ਬਾਅਦ ਕੀ ਹੋਇਆ ਮੈਨੂੰ ਫਿਰ ਮੈਸੇਜ ਆਇਆ ਕਿ ਹੁਣ ਤੁਸੀਂ ਅੱਗੇ ਜਿਹੜਾ ਕਮਿਸ਼ਨ 'ਤੇ ਵਧੀਆ ਕਮਿਸ਼ਨ ਮਿਲ ਰਿਹਾ ਤੁਸੀਂ ਕੰਮ ਕਰਨਾ ਚਾਹੋਗੇ ਮੈਂ ਕਿਹਾ ਜੀ ਠੀਕ ਆ ਮੈਂ ਕੀ ਕੀਤਾ ਕਿ ਮੈਂ 500 ਰੁਪਇਆ ਲਾਇਆ 500 ਰੁਪਏ ਦੇ ਨਾਲ ਮੈਨੂੰ 900 ਰੁਪਇਆ ਆ ਗਿਆ ਅਤੇ ਮੈਨੂੰ 1000 ਰੁਪਇਆ ਬਣ ਗਿਆ ਮੈਂ ਜੋਤ ਨੂੰ ਵੀ ਖੁਸ਼ੀ ਖੁਸ਼ੀ ਦੱਸੀ ਆ ਮੈਂ ਸਵੇਰੇ ਮੈਂ ਕਿਹਾ ਵੀ ਜੋਤ ਇਹ ਕੰਮ ਬਹੁਤ ਬਹੁਤ ਵਧੀਆ ਮੈਂ ਦਿਲਖੁਸ਼ ਨੂੰ ਵੀ ਫੋਨ ਕਰਕੇ ਦੱਸਿਆ ਕਿ ਮੈਂ ਕਿਹਾ ਯਾਰ 1000 ਰੁਪਇਆ ਮਤਲਬ ਮੈਂ ਤੋਂ 2 ਘੰਟੇ ਦੇ ਵਿੱਚ ਮੈਨੂੰ ਬਣ ਗਿਆ ਵੀ 1000 ਰੁਪਇਆ ਮਹੀਨੇ ਦੇ ਹਿਸਾਬ ਨਾਲ 30000 ਰੁਪਇਆ ਇਨਕਮ ਹੋ ਗਈ ਮੈਂ ਕਿਹਾ ਬਹੁਤ ਵਧੀਆ ਕੰਮ ਆ ਵੀ ਡੇਲੀ ਚਲੋ 1000 ਰੁਪਇਆ ਬਣਾ ਲਓ ਹੈ ਨਾ ਉਸ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਦੂਜਾ ਟੈਲੀਗ੍ਰਾਮ 'ਤੇ ਮੈਨੂੰ ਫਿਰ ਮੈਸੇਜ ਉਸੇ ਚੈਟ 'ਚ ਮੈਸੇਜ ਆਇਆ ਕਿ ਹੁਣ ਬਹੁਤ ਵਧੀਆ ਕਮਿਸ਼ਨ ਆ ਰਿਹਾ ਇਸ ਟਾਈਮ ਦੇ ਵਿੱਚ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਮੈਂ ਕਿਹਾ ਚਲੋ ਠੀਕ ਆ ਮੈਂ ਉਹੀ 1000 ਰੁਪਇਆ ਪਹਿਲਾਂ ਲਾਇਆ ਠੀਕ ਹੈ 1000 ਰੁਪਇਆ ਇਨਵੈਸਟ ਕੀਤਾ ਇਹ ਕੋਈ ਟ੍ਰੇਡ ਡੀਲ ਨਹੀਂ ਹੈਗੀ ਨਾ ਕੋਈ ਇਹਦੇ ਵਿੱਚ ਉਹ ਕਿ ਸ਼ੇਅਰ ਮਾਰਕੀਟ ਵਾਲਾ ਕੰਮ ਇਹ ਇੱਕ ਸਕੈਮ ਆ ਤੁਹਾਨੂੰ ਤੋਂ ਤੁਹਾਡੇ ਲਾਲਚ ਨੂੰ ਜਾਂ ਮੰਨ ਕੇ ਚਲੋ ਤੁਹਾਡੇ ਅੰਦਰ ਜਿਹੜੀ ਜੋਬ ਦੀ ਐਂ ਹੁੰਦੀ ਆ ਉਹਨੂੰ ਇੱਕ ਟਾਰਗੇਟ ਕੀਤਾ ਜਾਂਦਾ ਕਿ ਬੰਦੇ ਨੂੰ ਲੱਗਣਾ ਇਹਦੇ ਵਧੀਆ ਪੈਸੇ ਆ ਤੋ ਉਸ ਤੋਂ ਬਾਅਦ ਕੀ ਹੋਇਆ ਕਿ ਮੈਂ 1000 ਰੁਪਇਆ ਲਾਇਆ ਤਾਂ ਉੱਥੇ ਆ ਗਿਆ ਜੀ 1000 ਨਾਲ 1000 ਕਮਿਸ਼ਨ ਠੀਕ ਹੈ ਉਹ ਔਰਡਰ ਸੇਲ ਕੀਤਾ ਨਾਲ ਦੀ ਨਾਲ ਅਤੇ ਹਜੇ 2000 ਹੋ ਗਿਆ ਜਦੋਂ ਮੈਂ ਦੂਜਾ ਔਰਡਰ ਕੀਤਾ ਤਾਂ ਉਹਦੇ ਆ ਗਈ ਆਪਸ਼ਨ ਕਿ ਉਹ ਔਰਡਰ 3000 ਦਾ ਸੀਗਾ ਵੀ ਉਹ 3000 ਦਾ ਮੈਨੂੰ ਪਰਚੇਜ਼ ਕਰਨਾ ਪੈਣਾ ਸੀ ਅਤੇ ਨਾਲ ਹੀ ਜਿਹੜਾ ਆ ਦੂਸਰਾ ਉਹ ਉਹਦੇ 'ਤੇ 1800 ਰੁਪਏ ਕਮਿਸ਼ਨ ਸੀ ਮਤਲਬ 4800 ਰੁਪਇਆ ਇੱਦਾਂ ਉੱਦਾਂ ਅਤੇ ਇਸੇ ਤਰੀਕੇ ਦੇ ਨਾਲ ਹੀ ਉਹ ਪੈਸੇ ਵਧਾਉਂਦੇ ਗਏ ਠੀਕ ਹੈ ਅਤੇ ਮੈਂ ਜਿਹੜਾ ਐਂ 100-100, 200-200 ਰੁਪਇਆ ਕਰਕੇ ਐਕਸਟਰਾ ਲਾਉਂਦਾ ਗਿਆ ਇਹਦੇ ਨਾਲ 1000-1200 ਰੁਪਇਆ ਮੈਂ ਇਹਦੇ ਵਿੱਚ ਲਾ ਦਿੱਤਾ
ਜਦੋਂ ਮੈਂ 1200 ਰੁਪਏ ਜਦੋਂ ਇਹਨਾਂ ਦਾ 30 ਉਹਦੇ ਵਿੱਚ ਆਉਣੇ ਸੀ 6 ਆਰਡਰ 6 ਆਰਡਰ ਦੇ ਵਿੱਚੋਂ ਜਦੋਂ ਮੈਂ 3 ਆਰਡਰ ਕੰਪਲੀਟ ਕਰਤੇ ਇੱਕ ਗੱਲ ਹੋਰ ਕਿ ਇਹ ਕਹਿੰਦੇ ਆ ਕਿ ਜਦੋਂ ਜਿੰਨਾ ਚਿਰ ਤੁਸੀਂ ਸਾਰੇ ਟਾਸਕ ਕੰਪਲੀਟ ਨਹੀਂ ਕਰਦੇ ਉਨਾ ਚਿਰ ਤੁਸੀਂ ਜਿਹੜਾ ਆ ਪੈਸੇ ਵਿਦਡਰਾਅ ਨਹੀਂ ਕਰਵਾ ਸਕਦੇ ਚਲੋ ਜੀ ਮੈਂ ਕਿਹਾ ਚਲੋ ਠੀਕ ਆ ਜਦੋਂ ਚੌਥਾ ਆਰਡਰ ਆਇਆ ਚੌਥਾ ਆਰਡਰ 'ਤੇ ਇਕੱਠਾ ਹੀ ਜਿਹੜਾ ਆ ਪੈਸੇ ਆ ਗਏ ਕਿ ਇੰਨੇ ਪੈਸੇ ਤੁਸੀਂ ਹੋਰ ਐਡ ਕਰੋ ਤਾਂ ਕਿ ਡਿਫਰੈਂਸ ਮਿਟਾਇਆ ਜਾ ਕੇ ਤੁਸੀਂ ਇਹ ਆਰਡਰ ਬਾਏ ਕਰੋ ਅਤੇ ਨਾਲ ਦੀ ਨਾਲ ਉਹਦੇ 'ਤੇ ਸੀਗੀ 31,000 ਰੁਪਇਆ ਕਮਿਸ਼ਨ ਮੈਂ ਹੈਰਾਨ ਹੋ ਗਿਆ ਮੈਂ ਕਿਹਾ ਵੀ ਇੰਨੇ ਪੈਸੇ ਕਿਵੇਂ ਮਿਲ ਸਕਦੇ ਆ ਇਹ ਤਾਂ ਇੱਕ ਟਰੈਪ ਲੱਗ ਰਿਹਾ ਫਿਰ ਦੂਜੇ ਨੰਬਰ 'ਤੇ ਕਿ ਮੈਂ ਉਹਨੂੰ ਚੈਟ 'ਚ ਕਿਹਾ ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਪਾਉਣ ਨੂੰ ਉਹ ਸੀਗੇ ਸ਼ਾਇਦ ਕੋਈ 8,000 ਕਿ 10,000 ਦਾ ਇਹ ਡਿਫਰੈਂਸ ਸੀਗਾ ਮੈਂ ਕਿਹਾ ਵੀ ਨਹੀਂ ਮੈਂ ਨਹੀਂ ਮੈਂ ਕਿਹਾ ਕਿ ਜਿਹੜੇ ਮੇਰੇ 1,000 ਰੁਪਇਆ 1,200 ਰੁਪਇਆ ਲੱਗਿਆ ਮੇਰੇ ਉਹ ਵਾਪਸ ਕਰ ਦਿਉ ਮੈਨੂੰ ਉਹ ਵਿਦਡਰਾਅ ਕਰਾ ਲੈਣ ਦਿਉ ਉਹ ਕਹਿੰਦੇ ਵੀ ਨਹੀਂ ਇਹ ਕੰਪਨੀ ਦਾ ਰੂਲ ਨਹੀਂ ਪੋਲਿਸੀ ਨਹੀਂ ਹੈਗੀ ਸਾਡੀ ਸੋ ਤੁਸੀਂ ਵਿਦਡਰਾਅ ਨਹੀਂ ਕਰਵਾ ਸਕਦੇ ਤੁਸੀਂ ਅੱਗੇ ਉਹ ਕਰੋ ਹੋਰ ਇਨਵੈਸਟ ਕਰੋ ਅਤੇ ਫਿਰ ਤੁਸੀਂ ਤੁਹਾਨੂੰ ਵੱਧ ਪੈਸੇ ਮਿਲਣਗੇ ਅਤੇ ਫਿਰ ਉਸ ਤੋਂ ਬਾਅਦ ਵੱਧ ਉਸ ਤੋਂ ਬਾਅਦ ਅੱਧ ਮੈਂ ਸੋਚਿਆ ਮੈਂ ਜੋਤ ਨਾਲ ਰਹਿ ਕੀਤੀ ਜੋਤ ਕਹਿੰਦੀ ਵੀ ਜੇ ਇਦੋਂ ਬਾਅਦ ਵੱਡਾ ਆਰਡਰ ਆ ਗਿਆ ਤਾਂ ਫਿਰ ਕੀ ਕਰੋਗੇ ਤੁਸੀਂ ਹੁਣ ਤਾਂ ਚੱਲ ਵੀ 5-7,000 8,000 ਵੀ ਲਾ ਦੇਵਾਂਗੇ ਜੇ ਆਪਾਂ ਤਾਂ ਮਤਲਬ ਇੱਕ ਫਿਰ ਦਿਮਾਗ ਲਾ ਕੇ ਸੋਚਿਆ ਕਿ ਇੱਕ ਟਰੈਪ ਆ ਕਿ ਤੁਹਾਨੂੰ ਥੋੜ੍ਹੇ ਤੋਂ ਫਸਾਉਣਗੇ ਫਿਰ ਬੰਦਾ ਲਾਲਚ ਦੇ ਵਿੱਚ ਵੱਧ ਫਸ ਜੂਗਾ ਫਿਰ ਹੋਰ ਫਸ ਜੂਗਾ ਫਿਰ ਹੋਰ ਫਸ ਜੂਗਾ ਔਰ ਹੋ ਸਕਦਾ ਵੀ ਜਦੋਂ ਜਮ੍ਹਾਂ ਤੁਸੀਂ ਟਾਸਕ ਕੰਪਲੀਟ ਵੀ ਕਰ ਲਓ ਅਤੇ ਹੋ ਸਕਦਾ ਤੁਹਾਡੇ ਉੱਧਰ ਜਿਵੇਂ ਮਤਲਬ ਮੇਰੇ ਅਕਾਊਂਟ ਦੇ ਵਿੱਚ ਵੱਧ ਪੈਸੇ ਸ਼ੋ ਰਹੇ ਤਾਂ ਪਰ ਉਹ ਵਿਡਰਾਅ ਨਹੀਂ ਹੋ ਰਹੇ ਠੀਕ ਹੈ ਤਾਂ ਉਸੇ ਤਰੀਕਾ ਹੀ ਹੋ ਸਕਦਾ ਕਿ ਬਾਅਦ 'ਚੋਂ ਜਦੋਂ ਤੁਸੀਂ ਵੱਧ ਪੈਸੇ ਇਨਵੈਸਟ ਕਰ ਦਿਓ ਤਾਂ ਇਹ ਕੋਈ ਹੋਰ ਪੰਗਾ ਖੜ੍ਹਾ ਕਰ ਦੇਣ ਸੋ ਇਹ ਇੱਕ ਸਕੈਮ ਫਿਰ ਸਭ ਬਾਅਦ ਦੇ ਵਿੱਚ ਸਮਝਿਆ ਕਿ ਇੱਕ ਟਰੈਪ ਆ ਉਸ ਤੋਂ ਬਾਅਦ ਜਦੋਂ ਮੈਂ ਇਹਦਾ ਤੱਤ ਕੱਢਣਾ ਸੋਚਿਆ ਕਿ ਮੈਂ ਕਿਹਾ ਹੁਣ ਇਹਦਾ ਤੱਤ ਕੱਢੀਏ ਵੀ ਕੀ ਇਹ ਸੱਚੀ ਟਰੈਪ ਆ ਫਿਰ ਉਸ ਤੋਂ ਬਾਅਦ ਇੱਕ ਹੋਰ ਐਡ ਦੇਖੀ ਮੈਂ ਫੇਸਬੁੱਕ 'ਤੇ ਮੈਨੂੰ ਸ਼ੋਅ ਹੋਈ ਜਾਂਦੀਆਂ ਸੀਗੀਆਂ ਫੇਸਬੁੱਕ 'ਤੇ ਮੈਂ ਉਸ ਐਡ ਦੇ ਵਿੱਚ ਰਜਿਸਟਰ ਕੀਤਾ ਉਹ ਮੈਨੂੰ ਕਿਸੇ ਹੋਰ ਵੈਬਸਾਈਟ 'ਤੇ ਲੈ ਗਏ ਉਹ ਐਮਾਜ਼ੋਨ ਵਰਗੀ ਫਲਿੱਪਕਾਰਟ ਦੀ ਵੈਬਸਾਈਟ ਸੀਗੀ ਫਲਿੱਪਕਾਰਟ ਦੀ ਵੈਬਸਾਈਟ 'ਤੇ ਰਜਿਸਟਰ ਕੀਤਾ ਤਾਂ ਉੱਥੇ ਵੀ ਉਹ ਉਹਨਾਂ ਨੇ ਕੀ ਕੀਤਾ ਟੈਲੀਗ੍ਰਾਮ 'ਤੇ ਲੈ ਗਏ ਟੈਲੀਗ੍ਰਾਮ 'ਤੇ ਜਦੋਂ ਮੈਂ ਚੈਟ ਕੀਤੀ ਤਾਂ ਉਹਨਾਂ ਨੇ ਵੀ ਸੇਮ ਕਿਹਾ ਕਿ ਤੁਸੀਂ 3 ਆਰਡਰ ਜਦੋਂ ਤੱਕ ਕੰਪਲੀਟ ਨਹੀਂ ਕਰੋਗੇ ਤਾਂ ਉਦੋਂ ਤੱਕ ਤੁਸੀਂ ਕੋਈ ਵੀ ਪੈਸਾ ਨਹੀਂ ਵਿਦਡਰਾਅ ਕਰਾ ਸਕਦੇ ਵੀ ਪਹਿਲੀ ਵਾਰੀ ਤੁਹਾਨੂੰ ਇੰਨੇ ਪੈਸੇ ਜਿੰਨੇ ਮਰਜ਼ੀ ਪੈਸੇ ਲਾ ਲਵੋ ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਫਰੋਡ ਹੋ ਤਾਂ ਉਹਨਾਂ ਨੇ ਮੈਨੂੰ ਓਕੇ ਕਹਿ ਕੇ ਜਵਾਬ ਦੇ ਕੱਟਤਾ ਵੀ ਜੇਕਰ ਤੁਸੀਂ ਕੁਛ ਕਰਦੇ ਹੋ ਤਾਂ ਕਰ ਲਓ ਆਪ ਵੀ ਫਰੋਡ ਇਸ ਤਰ੍ਹਾਂ ਕਹਿ ਕੇ ਉਹ ਕਰਤਾ ਜਿਹੜੀ ਮੇਰੀ ਦੂਜੀ ਚੈਟ ਉਹਦੇ ਵਿੱਚ ਟੈਲੀਗ੍ਰਾਮ ਤੁਸੀਂ ਦੇਖੀ ਸੋ ਬਹੁਤ ਹੀ ਜ਼ਿਆਦਾ ਵੱਡਾ ਸਕੈਮ ਚੱਲ ਰਿਹਾ ਸੋ ਜੋਬ ਦੀ ਅਪੋਰਚੁਨਿਟੀ ਨੂੰ ਲੈ ਕੇ ਬੰਦਾ ਸੋਚਦਾ ਕਿ ਯਾਰ ਜੋਬ ਮਿਲ ਜੂਗੀ ਸ਼ਾਇਦ ਮੈਂ ਘਰੇ ਬੈਠਾ ਵਧੀਆ ਪੈਸੇ ਕਮਾ ਲੂੰਗਾ ਸੋ ਮੈਂ ਇਹੀ ਇਸ ਕਰਕੇ ਦੱਸਣਾ ਚਾਹੁੰਦਾ ਬਾਈ ਬਚ ਕੇ ਰਹੋ ਬਹੁਤ ਜ਼ਿਆਦਾ ਵੱਡਾ ਸਕੈਮ ਹੈ ਮੈਂ ਤਾਂ ਚਲੋ 1,200 ਰੁਪਇਆ ਫਿਰ ਵੀ ਰੱਬ ਦਾ ਸ਼ੁਕਰ ਕਰਦਾ ਕਿ 1,200 ਰੁਪਏ ਨਾ ਸਰ ਗਿਆ ਵੀ ਚਲੋ ਸਵੇਰੇ ਮੈਂ ਉਹੀ ਗੱਲ ਮੈਂ ਸੋਚਦਾ ਜੀ ਮੈਂ ਕਿਹਾ ਸਵੇਰੇ 1,000 ਉਹਨਾਂ ਨੇ ਦਿੱਤਾ ਜੀ ਮੈਂ ਕਿਹਾ ਉਹੀ 1,000 ਲੈ ਕੇ ਚੁੱਪ ਕਰਕੇ ਬਹਿ ਜਾਣਾ ਚਾਹੀਦਾ ਸੀ ਪਰ ਚਲੋ ਕੀ ਆ ਕਿ ਮਹਾਰਾਜ ਨੇ ਜਦੋਂ ਕਿਤੇ ਅਕਲ ਮਤਲਬ ਠੇਡੇ ਖਾ ਕੇ ਹੀ ਅਕਲ ਆਉਂਦੀ ਹੈ ਜਦੋਂ ਕਿਤੇ ਅਕਲ ਆਉਣੀ ਸੀ ਨਾ ਤਾਂ ਉਦੋਂ ਹੀ ਆਉਣੀ ਸੀਗੀ ਹਜੇ ਵੀ ਠੀਕ ਹਾਂ ਕਿ ਮੈਂ ਇਹੀ ਕਹਿਣਾ ਕਿ ਚਲੋ ਬੇਵਕੂਫੀ ਕਦੇ ਕਦਾਈ ਹਰੇਕ ਬੰਦੇ ਤੋਂ ਹੋ ਜਾਂਦੀ ਗਲਤੀਆਂ ਹੋ ਜਾਂਦੀਆਂ ਹੁੰਦੀਆਂ ਪਰ ਉਹਨਾਂ ਤੋਂ ਸਿੱਖਣਾ ਚਾਹੀਦਾ ਸੋ ਮੈਂ ਹੁਣ ਜਿੰਨੇ ਵੀ ਮੇਰੇ ਨੌਨ 'ਚ ਆ ਮੈਂ ਫੇਸਬੁੱਕ 'ਤੇ ਵੀ ਉਹਨਾਂ ਦੇ ਸਕਰੀਨਸ਼ੋਟ ਐਡਸ ਦੇ ਲੈ ਕੇ ਪਾਇਆ ਗਾ ਕਿ ਜਿੰਨੇ ਵੀ ਮੇਰੇ ਨੌਨ ਦੇ ਵਿੱਚ ਆ ਗਾਂਹ ਦੀ ਗਾਂਹ ਲੋਕਾਂ ਤੱਕ ਪਹੁੰਚੇ ਅਤੇ ਇਹ ਵੀਡੀਓ ਦੇ ਵਿੱਚ ਵੀ ਦੱਸਣ ਦਾ ਇਹੀ ਮਕਸਦ ਆ ਕਿ ਯਾਰ ਕਈ ਵਾਰੀ ਫਸ ਜਾਂਦੇ ਹਾਂ ਆਪਾਂ ਟਰੈਪ ਆ ਇਹ ਬਹੁਤ ਵੱਡਾ ਸਕੈਮ ਚੱਲ ਰਹੇ ਆ ਕਿ ਗਾਂਹ ਦੀ ਗਾਂਹ ਇੱਦਾਂ ਥੋੜ੍ਹੀ ਥੋੜ੍ਹੀ ਮਨੀ ਤੁਹਾਡੇ ਤੋਂ ਲਈ ਜਾਂਦੀ ਹੈ ਥੋੜ੍ਹੇ ਥੋੜ੍ਹੇ ਪੈਸੇ ਇਨਵੈਸਟ ਕਰਾ ਜਾਂਦੇ ਕਈ ਵੱਡੇ ਬੰਦੇ ਵੱਧ ਵੀ ਇਨਵੈਸਟ ਕਰਦੇ ਜਿਵੇਂ UP ਵਰਗੇ ਜਾਂ ਹੋਰ ਕੋਈ ਤਰ੍ਹਾਂ ਦੀਆਂ ਲੂਡੋ ਲਾਡੋ ਦੀਆਂ ਗੇਮਾਂ ਗੂਮਾਂ ਦੇ ਵੀ ਬਣਾਏ ਜਾਂਦੇ ਆ ਕਿ ਇਹਦੇ ਵਿੱਚ ਵੀ ਤਾਂ ਉਹਦੇ ਵਿੱਚ ਵੀ ਆਪਦਾ ਜੋਖਮ ਸ਼ਾਮਿਲ ਹੁੰਦਾ ਸੋ ਆਪਾਂ ਇਹੀ ਕਹਾਂਗੇ ਕਿ ਯਾਰ ਬਚ ਕੇ ਰਹੋ ਮੈਂ ਮੇਰੇ ਨਾਲ ਠੱਗੀ ਵੱਜ ਗਈ ਜੀ 1,000 ਰੁਪਏ ਦੀ ਅਤੇ ਚਲੋ ਬਾਬੇ ਨੇ ਤੁਸੀਂ ਬਚ ਕੇ ਰਿਹੋ ਠੱਗੀਆਂ ਤੋਂ ਕਿਉਂਕਿ ਹਰੇਕ ਜਗ੍ਹਾ ਕੋਈ ਨਾ ਕੋਈ ਸਕੈਮ ਕਰਨ ਨੂੰ ਬੈਠਾ ਹੋਇਆ ਅਤੇ ਮਹਿਕਦੀਪ ਨੂੰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸ਼ੁਕਰ ਕਰੋ ਵੀ 1,000 ਪੈਦਾ ਹੋਇਆ ਵੈਸੇ 1,000 ਅਮਾਊਂਟ ਵੀ ਬਹੁਤ ਵੱਡੀ ਹੁੰਦੀ ਆ ਬਟ ਕਈ ਵਾਰੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਜਾਂਦਾ ਇਹ ਵੀਡੀਓ ਬਣਾਉਣ ਦਾ ਮੋਟਿਵ ਇਹ ਸੀਗਾ ਕਿ ਤੁਸੀਂ ਇਸ ਜਿਹੜੀ ਟ੍ਰੈਜਡੀ ਆ ਜੋ ਵੀ ਇਹ ਕਰਦੇ ਆ ਹੈ ਨਾ ਉਹਦੇ ਵਿੱਚ ਨਾ ਫਸਿਓ ਅਤੇ ਬਾਕੀ ਮਹਿਕਦੀਪ ਜੀ ਦਾ ਮੂਡ ਵੀ ਥੋੜ੍ਹਾ ਜਿਹਾ ਔਫ ਸੀਗਾ ਮੂਡ ਅਪਸੈਟ ਹੋ ਗਿਆ ਸੀ ਕਿਉਂਕਿ ਯਾਰ ਬਹੁਤ ਔਖੇ ਪਰ ਵੈਸੇ ਕੋਈ ਗੱਲ ਨਹੀਂ ਹਾਂ ਤੇ ਇੱਕ ਗੱਲ ਹੋਰ ਉਹਨਾਂ ਨੂੰ ਮੈਂ ਜਦੋਂ ਕਹਿ ਰਹੇ ਸੀ ਕਿ ਤੁਸੀਂ 8-10,000 ਰੁਪਏ ਜਿਹੜਾ ਘੱਟਦਾ ਹੈ ਉਹ ਇਨਵੈਸਟ ਕਰ ਦਿਓ ਹੋਰ ਠੀਕ ਆ ਮੈਂ ਨਹੀਂ ਕਰਦਾ ਉਹਨਾਂ ਨੇ ਮੈਨੂੰ ਬੰਬੇ ਦਾ ਐਡਰੈਸ ਭੇਜਿਆ ਕਿ ਸਾਡਾ ਦਫ਼ਤਰ ਆ ਇੱਥੇ ਅਸੀਂ ਫਰੋਡ ਨਹੀਂ ਕਰਦੇ ਇੱਦਾਂ ਉੱਦਾਂ ਮੈਂ ਉਹ ਦੇਖਿਆ ਵੀ ਉਹ ਕੰਪਨੀ ਰਜਿਸਟਰਡ ਜ਼ਰੂਰ ਹੈਗੀ ਪਰ ਜਦੋਂ ਉਹਦਾ ਸ਼ੱਕ ਮੈਨੂੰ ਕਿੱਥੋਂ ਪਿਆ ਕਿ ਉਹ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ ਇਹ ਉਹਦੇ ਵਿੱਚ ਵੀ ਕੀ ਸੀਗੀ ਪ੍ਰੋਬਲਮ ਸ਼ਾਇਦ ਖੁੱਲ੍ਹ ਜਾਵੇ ਆ ਸੀ
ये डी आई एक्टिविटी ना तो एड्रैस भेज दिया अपना, तो ये सिर्फ एड्रैस आ कि गूगल ते एक ब्लॉग बना के एक अपडेट दिती हुई है, ना तो ये कोई प्राइमरी टैलीफोन आ, ना कोई अल्टरनेटिव टैलीफोन आ, ना कोई ईमेल आ, ना कोई वैबसाइट आ, मतलब कोई भी कंपनी आ जिहदा कोई दफ्तर है बहुत वड्डी कोई कंपनी आ ता वो मतलब उहदा कोई भी वो नहीं हैगा। तो ये चीज़ जिहड़ी आ बहुत मतलब मैनु खड़की, तो उदू बाद ही ये चीज़ सोची कि चलो बहुत थोड़े पैसे ना सर गया कि चलो अकल आ गई। बस यही हुंदा कि मन दे विच कि आपां नूं इत्थे इंडिया दे विच बहुत औखा हुंदा कि यार हरेक बंदे नूं जॉब्स दी लोड़ आ ते काम दी लोड़ आ, ते काम दे लोड़ करके आपां देखते रहने कि हर पासे हत्थ पल्ला मारते रहने जे भी यार काम मिल जाए, तो पर यह है कि फस जाता बंदा कदे ना कदे, बंदे दा लालच आ जिहड़ा वह बंदे नूं मरवा दिंदा। सो बच के रहो बई, तुसी भी सारे, मैं अवेयर तो कर रहे हैं क्योंकि मेरे नाल ये चीज़ हो चुकी है। सो असी नहीं चाहते भी जिदा असी फसे हाँ भी कोई होर, क्योंकि कई बार हुंदा बंदा बंदे नूं पैसे दी इन्नी ज्यादा लोड़ हुंदी आ ते जिहड़े बंदे दे कोल चार पैसे हुंदे ओह भी बंदा गवा लैंदा आ। हुंदे भी आ कई वारी बंदा ए सोचदा भी यार चल इन्ने पैसे आ जाणगे मैं इहतों फड़ के ला दिंदा, किसे किसे तों फड़ के लाते कदे किसे तों फड़ के ला। हां सो ओह चीजां करके बंदे नूं प्रॉब्लम हो जांदी आ हना, भी कई वारी बेचारा कोई साडे वर्गा हुंदा भी जिहदे कोल उन्ने क पैसे हुंदे आ, भी मन के चलो तुसीं किसे सिलेंडर भरवाउण लई पैसे रखे बट ओह सिलेंडर वाले पैसे तुसीं इधर लाते ते मुड़ के तुसीं सिलेंडर भी नहीं भरा सकते तां ओह भी साडे पैसे हत्थों गए। सो इस करके साडा मेन मोटिव इह सीगा कि असीं हरेक चीज़ अपनी जिहड़ी आ वलॉगिंग दे नाल शेयर करदे आ, हैना भी लोकां तक अपनी हरेक निक्की निक्की चीज़ दसदे आ। सो इह जिहड़ा साडे नाल फ्रॉड होया सी इह भी दसीए ते लोकां नूं उहदे बारे जानकारी अवेयर करीए, हैना। कोई होर भी फस गया जिवें हुण तुसीं उह पोस्ट ते देखिआ सी कि 1200 लाइक आया पिआ सी ते 439 कमेंट, मतलब समझदार तो समझदार बंदा भी उहनां दी ट्रैजेडी च फस सकदा है, क्योंकि उह लोगो जिवें जिहड़ियां कंपनीज़ दे लोगो यूज़ करदे आ ना, जिस तरह जी उह ऐड बना रहे आ, जिस तरीके दे नाल उहनां ने वैबसाइटां डिजाइन कीतियां होईआं, वैबसाइटां बणाईआं होईआं, उह एमाजोन दे नाल लिंक खोलदीआं ते सर्टिफिकेट वगैरह एमाजोन दे दिखा दिंदे आ, तो उहदे नाल बंदा फस जांदा। सो बाकी ਮਿਲਦੇ ਹਾਂ ਇੱਕ ਵਧੀਆ ਜਿਹੇ ਘੈਂਟ ਜਿਹੇ ਵਲੌਗ ਦੇ ਨਾਲ, ਤੇ ਅੱਜ ਤਾਂ ਸਵੇਰ ਦਾ ਇਹੋ ਜਿਹੀ ਟ੍ਰੈਜਡੀ, ਮਹਿਕਦੀਪ ਦਾ ਮੂਡ ਬਹੁਤ ਜ਼ਿਆਦਾ ਆਫ ਹੋਇਆ ਸੀਗਾ, ਪਰ ਮਹਿਕਦੀਪ ਨੂੰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹਜੇ ਨੁਕਸਾਨ ਬਹੁਤ ਘੱਟ ਹੋਇਆ ਆ, ਮਤਲਬ ਘੱਟ ਹੀ ਕਹਿ ਸਕਦੇ ਹਾਂ ਹਨਾ, ਕਿਉਂਕਿ ਛੇਤੀ ਸਮਝ ਕੇ ਵੱਡਾ ਨੁਕਸਾਨ ਕਰ ਬੈਠਦੇ ਜਾਂ ਮਤਲਬ ਦੇਖਦੇ ਹੀ ਨਾ ਸੋਚਦੇ ਹੀ ਨਾ ਕਿ ਯਾਰ ਪੈਸਿਆਂ ਦੇ, ਸੋ ਠੇਡੇ ਖਾ ਕੇ ਹੀ ਅਕਲ ਆਉਂਦੀ ਹੁੰਦੀ ਆ। ਬਦਾਮ ਨੂੰ ਕਹਿੰਦੇ ਆ ਵੀ ਠੇਡੇ ਖਾ ਕੇ, ਬਦਾਮ ਖਾ ਕੇ ਨਹੀਂ ਆਉਂਦੀ, ਠੇਡੇ ਖਾ ਕੇ ਆਉਂਦੀ, ਕਿਉਂਕਿ ਧੱਕੇ ਖਾ ਕੇ, ਕਿਉਂਕਿ ਇਹ ਗੱਲਾਂ ਕਿਸੇ ਨੇ ਨਹੀਂ ਦੱਸਦਾ, ਕੋਈ ਨਹੀਂ ਦੱਸਦਾ, ਕੋਈ ਨਾ ਹੀ ਦੱਸੇ ਕਿਸੇ ਤੋਂ ਸਮਝ ਆਉਂਦੀਆਂ ਹੁੰਦੀਆਂ, ਸੋ ਕਿਸੇ ਦੇ ਧੱਕੇ ਖਾ ਕੇ ਪਤਾ ਲੱਗਦਾ ਵੀ ਇਹ ਚੀਜ਼ਾਂ। ਬਾਏ ਬਾਏ, ਗੁੱਡ ਨਾਈਟ।